कपूरथला दे माता पद्रकाली मंदिर शेखुपुर दे पिछले पासे दी सड़क ते बनी इंटरलाक टाइलां नू पटके कीते होर भेज दिता गया ते लोकां नू कहा गया कि इस जगह ते पक्की सीमेंट वाली सड़क पावांगे, परंतु पिछले कई महीनियां तो ना नवी सीमेंट वाली सड़क बनी ते पहला तो बनी इंटरलाक वाली टाइलां भी किथे गईयां जो हजे तक पता ही नहीं चल सकिया। ए सारा मामला उगे समाज सेवी ते अकाली आगू अवी राजपूत ने इलाका निवासियां नू इकट्ठे करके मीडिया मोहरे लियांदा। इस मौके दूजे पक्ष तो कौंसलर नरिंदर कौर दे पति कांग्रेसी आगू दीप सिंह नाल गल कीती ते उन्हां ने हस के टाला वटदे होए मुस्कुरांदे होए आ रही परेशानी तो ना भी नहीं कीती। सर की नाम है तुहाडा? मेरा नाम जैमल सिंह जी। ठीक है जी, तुसीं की सेवाएं दे रहे हो स्कूल विच? मैं इत्थे एज ए सेंटर हेड टीचर ड्यूटी निभा रहा। ठीक है जी। सर जी आपां गल करिए जिहड़े कि तुहाडे स्कूल दे बाहर जिहड़ी सड़क किन्ने लंबे समय तों टुटी पई है, ये का बात हो रही है, कोई समस्या आ रही है बच्चों? सड़क काफी लंबे समय तो जेडे पहले इतने इंटरलॉक लगी सी वो पट गए ते बाद विच कहंदे सी कि पक्की बनानी है ते मुश्किल तो आ रही है जी सानू बच्चियां नू भी और सानू भी। बरसातां दे दिनां च पानी खड़ा हो जांदा है इत्थे ते वैसे भी आ जेडे हुण बजरी जेडी पाई है गटका पाया आ उहदे नाल गड्डियां च स्कूटरां च आन जाण दी तंगी हुंदी सारी बच्चियां नू भी स्कूल आउण दे विच जिहड़ी आ मुश्किल पेश आउंदी। इंटरलॉकिंग सड़क सी उह काफी खस्ता सी, उहदी की सही हालत सी? उह काफी खराब होई होई सी ते इत्थे नीवा सी स्कूल दे मूहरे तां पानी खड़ जांदा सी बहुत ज्यादा। ठीक है जी। हांजी, प्रशासन की मांग की करदे? असीं इही मंग करदे आ कि इह सड़क जल्दी तों जल्दी बनाई जावे ते स्कूल दे सामने जिथे पानी खड़दा सी इत्थों थोड़ा जिहा उच्चा करके इहनूं बनाया जावे जिहड़ा कि पानी ना रुके, क्योंकि बरसात दे दिनां च जो पानी खड़ जांदा ते बच्चियां नूं जां सानूं स्कूल आउण दे विच बहुत जिहड़ी आ मुश्किल दा सामना करना पैंदा। ठीक है। अब जी की कारण है कि जिन्हों लै के अज तुसीं शिवपुर जिहड़ा कि माता रानी मंदिर दे बैक साइड ते खड़े आ, तां सड़क दी कीड़ी समस्या वा जिन्हों लै के तुसीं अज इत्थे आए? वाहगुरु जी का खालसा, वाहगुरु जी की फतेह, जय श्री राम। मैं अभी राजपूत सेवा का हल्का कपूरथला। दोस्तों अज असीं पहुंचे शेखुपुर टेकी अंबरवार दे विच जिथे कि माता रानी भद्रकाली दा पिछली बैक साइड भी पैंदी है, जिहड़ी लंगर हाल भी पैंदी है ते स्कूल जिहड़ा प्राइमरी है उहदे वल भी जांदी आ। इहदे हालात इन्ने बुरे ने तुसीं देख नहीं सकदे, कि नाल दी नाल दिखा जावे इत्थों जिहड़े स्कूल दे बच्चे दीआं वैनस भी जांदियां, वड्डियां वड्डियां वहीकल आ उह भी जांदे आ ते एंड तक जिहड़ा वा प्राइमरी स्कूल जिहड़ा रोड जांदा ਤੇ ਤਕਰੀਬਨ ਚਾਰ ਮਹੀਨੇ ਪਹਿਲੇ ਜਿਹੜਾ ਵਾ ਇਹ ਇੰਟਰਲੋਕ ਟਾਇਲਾਂ ਇੱਥੇ ਲੱਗੀਆਂ ਜਿਹੜੀਆਂ ਕਿ ਜਬਰਨ ਗੈਰ ਕਾਨੂੰਨੀ ਤਰੀਕੇ ਨਾਲ ਗੋਰਾ ਠੇਕੇਦਾਰ ਛੋਟੂ ਐਮਸੀ ਤੇ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਹੈ ਤਰਸੇਮ, ਉਹਨਾਂ ਵੱਲੋਂ ਖੜੇ ਹੋ ਕੇ ਇੰਟਰਲੋਕ ਟਾਇਲਾਂ ਪਟਵਾ ਲਈਆਂ ਗਈਆਂ ਸੀ। ਲੋਕਾਂ ਨੂੰ ਤੇ ਮੰਦਿਰ ਨੂੰ ਆਸ਼ਵਾਸਨ ਦਿੱਤਾ ਸੀ ਕਿਉਂਕਿ ਇਹ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ ਮਾਤਾ ਰਾਣੀ ਭੱਦਰਕਾਲੀ ਦਾ, ਜਿੱਥੇ ਬੜੇ ਲੋਕਾਂ ਦੀ ਆਵਾਜਾਈ ਹੁੰਦੀ, ਲੋਕਾਂ ਦੀ ਆਸਥਾ ਵਾ ਤੇ ਇਹੀ ਜਿਹੜਾ ਰੋਡ ਵਾ ਉਹ ਲੰਗਰਾਲ ਨੂੰ ਜਾਂਦਾ ਮਾਤਾ ਭੱਦਰਕਾਲੀ ਦੇ ਤੇ ਪ੍ਰਾਇਮਰੀ ਸਕੂਲ ਨੂੰ ਜਾਂਦਾ। ਉਦੋਂ ਇਹ ਕਿਹਾ ਗਿਆ ਕਿ ਇੱਕ ਹਫ਼ਤੇ ਵਿੱਚ ਜਿਹੜੀ ਦੂਜੀ ਸੜਕ ਦਾ ਕੰਕਰੀਟ ਵੀ ਤਿਆਰ ਕਰਵਾ ਦਿੱਤੀ ਜਾਊਗੀ, ਪਰ ਇੱਕ ਕਿਸੇ ਸਿਸਟਮ ਦੇ ਨਾਲ ਤੋਂ ਇੰਟਰਲੋਕ ਟਾਇਲਾਂ ਪਟਵਾ ਲਈਆਂ ਗਈਆਂ, ਪਰ ਲੋਕਾਂ ਨੂੰ ਮਿਲਿਆ ਕਿ ਚਾਰ ਮਹੀਨੇ ਦੂਜਣ ਤੋਂ ਬਾਅਦ ਵੀ ਅੱਜ ਵੀ ਉਹਦੇ ਖੱਡੇ ਪਏ ਆ। ਇੱਥੋਂ ਦੇਖਿਆ ਜਾ ਰਿਹਾ ਉਹ ਜਿਹੜੀ ਇੰਟਰਲੋਕਿੰਗ ਪਹਿਲਾਂ ਸੜਕ ਦਾ ਕਾਫੀ ਅੱਛੀ ਹਾਲਤ 'ਚ ਬਣੀ ਆ, ਤੇ ਕੀ ਕਾਰਨ ਸੀ ਇਹ ਅੱਛੀ ਭਲੀ ਜਿਹੜੀ ਸੜਕ ਨੂੰ ਟਾਇਲਾਂ ਪੱਟ ਕੇ ਤੇ ਨਵੀਂ ਸੜਕ ਬਣਾਉਣ ਦਾ ਸ਼ਵਾਸਨ ਦੇ ਦਿੱਤਾ? ਇਹ ਪੁਰਾਣੀ ਹਾਲਤ ਲੋਕਾਂ ਦਾ ਕਹਿਣ ਅਨੁਸਾਰ ਬਿਲਕੁਲ ਠੀਕ ਸੀਗੀ। ਇਹ ਦੇਖੋ ਇੱਕ ਸ਼ੱਕ ਦੀ ਸੂਈ ਇਹਦੇ 'ਚ ਘੁੰਮਦੀ ਆ, ਗੋਰਾ ਠੇਕੇਦਾਰ ਇਹਦੇ ਤੇ ਇੱਕ ਵਾਰੀ ਜ਼ਰੂਰ ਇਨਵੈਸਟੀਗੇਸ਼ਨ ਜਿਹੜੀ ਹੋਣੀ ਚਾਹੀਦੀ ਆ। ਤਰਸੇਮ ਤੇ ਛੋਟੇ ਐਮਸੀ ਕਿ ਕਿਉਂ ਚੰਗੀ ਹਾਲਾਤ ਜਿਹੜੀ ਇੰਟਰਲੋਕ ਟਾਇਲਾਂ ਲੱਗੀਆਂ ਸੀ ਕਿਉਂ ਪਟਵਾਉਣੀਆਂ ਪਈਆਂ, ਤੇ ਜਿਹੜੀਆਂ ਇੰਟਰਲੋਕ ਟਾਇਲਾਂ ਦਾ ਪਤਾ ਕੀਤਾ ਜਾਵੇ ਕਿ ਕਾਰਪੋਰੇਸ਼ਨ ਦੇ ਰਿਕਾਰਡ 'ਚ ਹੈਗੀਆਂ ਤੇ ਜੇ ਨਹੀਂ ਹੈਗੀਆਂ ਤੇ ਕਿਹੜੇ ਇਹੋ ਜਿਹੇ ਬੰਦਿਆਂ ਨੂੰ ਫਾਇਦਾ ਦਿਵਾਉਣ ਲਈ ਇਹ ਦਿੱਤੀਆਂ ਗਈਆਂ ਵਾ ਇੰਟਰਲੋਕ ਟਾਇਲਾਂ। ਕਿੰਨੇ ਸਮੇਂ ਤੋਂ ਪੱਟੀਆਂ ਹੋਈਆਂ ਜੀ? ਤਕਰੀਬਨ 4 ਮਹੀਨੇ ਹੋ ਗਏ ਜੀ। ਪਿਛਲੇ ਦਿਨ ਵੀ ਤੁਹਾਡੇ ਮੀਡੀਆ ਸਾਹਿਬ ਦੇ ਨਾਲ ਆਪਾਂ ਪ੍ਰਿੰਟ ਮੀਡੀਆ 'ਤੇ ਵੀ ਇਹ ਪਾਇਆ ਸੀਗਾ, ਪਰ ਇਹਨਾਂ ਵਿੱਚ ਤਾਂ ਜੂਮ ਨਹੀਂ ਖੜਕਦੀ, ਕੋਈ ਵੀ ਜਿਹੜਾ ਵਾ ਇੰਟਰਲੋਕ ਟਾਇਲਾਂ ਨਹੀਂ ਚਲਵਾ ਰਹੇ ਨਾ ਜਿਹੜੀ ਸੜਕ ਬਣਵਾ ਰਹੇ ਆ। ਤੁਸੀਂ ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕੀ ਮੰਗ ਕੀ ਕਰਦੇ? ਦੇਖੋ ਜੀ, ਇਹ ਹੱਲ ਨਹੀਂ ਕਰਦੇ ਤੇ ਮੈਂ ਜਲਦੀ ਡੀਸਾਂ ਨੂੰ ਮਿਲੂੰਗਾ, ਕਾਰਪੋਰੇਸ਼ਨ ਕਮਿਸ਼ਨਰ ਦੇ ਖਿਲਾਫ, ਇਹਨਾਂ ਦੇ ਮੇਅਰ, ਸੀਨੀਅਰ ਡਿਪਟੀ ਮੇਅਰ, ਛੋਟੂ ਐਮਸੀ, ਤਰਸੇਮ ਤੇ ਗੋਰਾ ਠੇਕੇਦਾਰ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੈਂ ਮੰਗ ਕਰੂੰਗਾ। ਇਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਪਤਾ ਕੀਤਾ ਜਾਣਾ ਚਾਹੀਦਾ ਕਿ ਚੰਗੇ ਭਲੇ ਹਾਲਾਤ ਦੇ ਵਿੱਚ ਮਾਤਾ ਭੱਦਰਕਾਲੀ ਮੰਦਿਰ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਲੰਗਰ ਹਾਲ ਵਾਲੇ ਇਹ ਇੰਟਰਲੋਕ ਟਾਇਲਾਂ ਕਿਉਂ ਬਣਵਾਈਆਂ ਗਈਆਂ, ਕਿੰਨੇ ਮਾਇਆ ਦੇਣ ਲਈ ਬਣਵਾਈਆਂ ਗਈਆਂ ਤੇ ਉਹਦੇ ਵਿੱਚ ਕਿੰਨਾ ਅਫਸਰਾਂ ਦੀ ਮਿਲੀ ਭੁਗਤ ਸੀਗੀ? ਚੰਗਾ ਭਲਾ ਰੋਡ ਸੀ, ਬਹੁਤ ਵਧੀਆ ਰੋਡ ਸੀਗਾ, ਕੋਈ ਇੱਥੇ ਦਿੱਕਤ ਨਹੀਂ ਸੀਗੀ ਤੇ ਇੱਕੋ ਦਮ ਹੀ ਇਹਨੂੰ ਪਟਵਾ ਦਿੱਤਾ ਗਿਆ।
ਤੇ ਉਸ ਤੋਂ ਬਾਅਦ ਹੁਣ ਅਜੇ ਤੱਕ ਇਹ ਚੀਜ਼ ਬਣੀ ਨਹੀਂ। ਅਸੀਂ ਸਾਡੀ ਇਹੀ ਮੰਗ ਹੈ ਕਿ ਜੋ ਚੀਜ਼ ਤੁਸੀਂ ਖਾੜੀ ਹੈ ਤੇ ਉਹਨੂੰ ਤੁਸੀਂ ਦੁਬਾਰਾ ਸੜਕ ਬਣੀ ਸੀਗੀ, ਕਿੰਨਾ ਕੁ ਸਮਾਂ ਪਹਿਲਾਂ ਬਣੀ ਸੀ ਇੰਟਰਲੋਕਿੰਗ ਟੈਲਾਂ ਵਾਲੀ? ਕਾਫੀ ਦੇਰ ਹੋ ਗਿਆ ਜੀ, ਜੋ ਮੇਲੇ ਮਾਤਾ ਭੱਦਰਕਾਲੀ ਦੇ ਮੇਲੇ ਤੇ ਇਹੀ ਲਾਗੇ ਛਾਗੇ ਇਹਨਾਂ ਨੇ ਬਣਵਾਈ ਸੀ। ਇਸ ਸਾਲ ਚ ਨਹੀਂ ਨਹੀਂ, ਇਹ ਪਿਛਲੇ ਸਾਲ ਬਣੀ ਸੀ। ਹਾਂਜੀ ਹਾਂਜੀ, ਤੇ ਉਹੀ ਸੜਕ ਇੰਟਰਲੋਕ ਟੈਲਾਂ ਪਟਾ ਕੇ ਤੁਹਾਨੂੰ ਕਿਹਾ ਗਿਆ ਕਿ ਨਵੀਂ ਦੂਜੀ ਸੀਮਿੰਟ ਦੀ ਸੜਕ ਪਾਣੀ ਆ? ਹਾਂਜੀ ਹਾਂਜੀ। ਤੁਹਾਡੇ ਲੋਕੀ ਮੰਗ ਸੀ ਕਿ ਸੀਮਿੰਟ ਸੜਕ ਪਾਓ? ਨਹੀਂ ਨਹੀਂ, ਏਦਾਂ ਦੀ ਕੋਈ ਮੰਗ ਨਹੀਂ ਸੀ। ਤੇ ਬਾਕੀ ਸਾਡੇ ਪ੍ਰਧਾਨ ਨੂੰ, ਵੱਡੇ ਭਾਜੀ ਨੂੰ ਨਹੀਂ, ਜਿਹੜੀ ਤੁਸੀਂ ਇਹ ਕਸੂਰ ਵਰਕ ਨੂੰ ਮੰਨਦੇ, ਤੁਹਾਡੇ ਜਿਹੜਾ ਐਮਸੀ ਹੈ ਬਾੜ ਦਾ, ਉਹ ਮੇਰੇ ਖਿਆਲ ਐਮ ਸੀ ਸਾਹਿਬ ਨਾਲ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਇਸ ਬਾਰੇ ਕੁਛ ਨੀ ਪਤਾ, ਜਦੋਂ ਪੱਟਿਆ ਪੁੱਟਿਆ ਇਹ ਸਾਰਾ ਕੁਛ, ਉਦੋਂ ਉਹ ਖਲੋਤੇ ਸੀਗੇ, ਸਾਰੀ ਅਭੀ ਭਾਈ ਨਾਲ ਗੱਲ ਉਹਨਾਂ ਨਾਲ ਹੋਈ ਸੀਗੀ। ਬਸ ਇਹ ਸੜਕ ਬਣਨੀ ਚਾਹੀਦੀ ਆ ਮਹਾਮਾਈ ਦੇ ਲਾਗੇ, ਬਿਲਕੁਲ ਦੇਖੋ ਕਿੰਨਾ ਖਲਾਰਾ, ਚੰਗਾ ਨੀ ਲੱਗਦਾ ਜੀ। ਪ੍ਰਸਿੱਧ ਮੰਦਰ ਆ ਜੀ, ਬਹੁਤ ਸਾਰੇ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਦਿੱਕਤਾਂ ਹੁੰਦੀਆਂ, ਜਨਤਾ ਆਉਂਦੀ ਆ, ਬਹੁਤ ਦਿੱਕਤਾਂ ਹੁੰਦੀਆਂ ਉਹਨਾਂ ਨੂੰ। ਹਾਲ ਨੂੰ ਰੋਡ ਜਾਂਦਾ, ਮੰਦਰ ਨੂੰ ਰੋਡ ਜਾਂਦਾ, ਪ੍ਰਾਇਮਰੀ ਸਕੂਲ ਨੂੰ ਰੋਡ ਜਾਂਦਾ, ਅੱਗੇ ਪਿੰਡ ਆਉਂਦੇ ਆ, ਉੱਧਰ ਵੀ ਰੋਡ ਰਸਤਾ ਨਿਕਲਦਾ। ਇਹਨੂੰ ਬਸ ਇਹੀ ਮੰਗ ਆ ਕਿ ਇਹਨੂੰ ਜਿੱਦਾਂ ਪੱਟੀ ਆ ਬਣਵਾਈ ਜਾਵੇ। ਸੜਕ ਕਿਉਂ ਪੱਟੀ ਗਈ ਆ? ਕਹਿੰਦਾ ਬੋਲੋ ਮੇਰੀ ਗੱਲ ਹੋਈ ਸੀ ਇਹਨਾਂ ਦਾ, ਇਹ ਕਹਿੰਦੇ ਮੇਰੇ ਧਿਆਨ ਚ ਨੀ ਆ ਤੇ ਜਦੋਂ ਪਟਵਾਈ ਆ ਸੋ ਕਰੇ ਆਪ ਕਹਿੰਦੇ ਸੀਗੇ, ਕੋਲੇ ਠੇਕੇਦਾਰ ਨੂੰ ਫੋਨ ਕੀਤਾ, ਇਹਨਾਂ ਦੇ ਵਾਈਸ ਕੌਂਸਲਰ ਆ, ਇਹ ਕਹਿੰਦੇ ਸੀ ਇਹ ਬਣਵਾਓ। ਮਰਿੰਦਰ ਜਿਹੜਾ ਵਾ ਇਹਨਾਂ ਦੀ ਬਾਈਕ ਦਾ ਨਾਮ ਆ, ਜਿਹੜੇ ਕੋਸਲੇ ਖੋਲ ਨੇ। ਠੀਕ ਹੈ ਜੀ। ਹਾਂਜੀ।